ਮੈਂ ਤੁਹਾਨੂੰ ਯਕੀਨ ਦਿਵਾਉਣਾ ਅੱਜ 15 ਅਗਸਤ ਤੇ ਅਗਲੀ 26 ਜਨਵਰੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਚਿੱਟੇ ਦਾ ਜਿਹੜਾ ਕਲੰਕ ਲੱਗਿਆ ਹੋਇਆ ਉਹਨੂੰ ਅਸੀਂ ਧੋਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਇੱਕ ਕੁੜੀ 8 ਸਾਲਾਂ ਦੀ ਹੈ, ਇੱਕ 10 ਮਹੀਨਿਆਂ ਦੀ ਹੈ, ਮੈਂ ਕੀ ਕਰਾਂਗੀ? ਉਹ ਤਾਂ ਚਲਾ ਗਿਆ ਟੀਕਾ ਲਾ ਕੇ। ਲੋਕਾਂ ਦੇ ਪੁੱਤਾਂ ਤੇ ਅਰਥੀਆਂ ਤੇ ਕਿਉਂ ਨਹੀਂ ਕੰਟਰੋਲ ਹੁੰਦਾ? ਭਰਾ ਨੂੰ ਗੋਦੀ ਚੱਕ ਕੇ ਖੜਾਉਂਦਾ, ਮੋਢਿਆਂ ਤੇ ਲਾਸ਼ ਲੈ ਕੇ ਆਉਂਦਾ, ਫਿਰ ਉਹਦਾ ਪਤਾ ਲੱਗਦਾ ਬਈ। ਸਾਡੇ ਸੈਂਕੜੋ ਸਹਿਣੇ ਚ ਨੌਜਵਾਨਾਂ ਦੀ ਮੌਤ ਹੋ ਗਈ, ਇੰਨੇ ਨੌਜਵਾਨ ਮਰੇ ਆ ਮੈਂ ਤੈਨੂੰ ਦੱਸ ਨਹੀਂ ਸਕਦਾ, ਪਰ ਕੋਈ ਪਰਿਵਾਰ ਸਾਹਮਣੇ ਨਹੀਂ ਆਇਆ ਵੀ ਮੇਰਾ ਪੁੱਤ ਨਸ਼ੇ ਨਾਲ ਮਰਿਆ। ਇਹ ਤਾਂ ਭੋਰਾ ਭੋਰਾ ਬੱਚਿਆਂ ਦੀ ਜ਼ਿੰਦਗੀਆਂ ਖਰਾਬ ਕਰੀ ਜਾਂਦੇ ਆ, ਸਰਕਾਰ ਕਾਹਦੀ ਆਈ ਹੈ? ਸਰਕਾਰ ਨੇ ਤਾਂ ਸਗੋਂ ਮਾਰ ਲਿਆ ਸਾਨੂੰ। ਅੱਜ ਮਰਿਆ ਮੁੰਡਾ, ਇਸ ਦੀ ਜ਼ਿੰਮੇਵਾਰ ਕੌਣ? ਕੋਈ ਜ਼ਿੰਮੇਵਾਰੀ ਲਊਗਾ? ਉਹ ਭਗਵੰਤ ਮਾਨ ਜ਼ਿੰਮੇਵਾਰੀ ਲਊਗਾ ਜੋ ਖੁਦ ਨਸ਼ੇ ਦਾ ਸੌਦਾਗਰ ਹੈ, ਖੁਦ ਨਸ਼ਾ ਕਰਦਾ। ਆ ਜਿਹੜੇ ਆ ਸੱਥਰਾਂ 'ਚ ਵਿਸੇ ਪਏ ਨੇ, ਇਹ ਸਰਕਾਰਾਂ ਨੂੰ ਦੀਂਦੇ ਨਹੀਂ। ਇਹ ਅੱਗ ਪਰਮਾਤਮਾ ਕਰੇ ਉਹਨਾਂ ਦੇ ਘਰੇ ਜਾਵੇ, ਠੀਕ ਆ, ਫਿਰ ਪਤਾ ਲੱਗੇ ਇਹਨਾਂ ਦਾ ਕੋਈ ਪੁੱਤ ਮਰਿਆ ਨਸ਼ੇ ਨਾਲ। ਨਸ਼ੇ 'ਤੇ ਕੰਟਰੋਲ ਨਹੀਂ ਕਰ ਸਕਦੇ, ਇਹ ਕੋਈ ਕੁਦਰਤੀ ਮੌਤ ਨਹੀਂ, ਇਹ ਕਤਲ ਆ, ਇਹ ਕਤਲ ਸਰਕਾਰੀ ਕਤਲ ਆ, ਸਰਕਾਰ ਦੁਆਰਾ ਕੀਤਾ ਗਿਆ ਕਤਲ ਆ।